हाँ जी, की हाल जी सारिया का। पहला तो सारियां जिन्ना अपना परिवार यूट्यूब ना जुड़िया वीडियो देखने वाले सत श्री अकाल रौड़की वाले वालों के रौड़की आए दे घोड़े वालों। तो अज आप गोवा बाय बाय कह देना आ खड़े आप पणजी दे विच आ गोवा की राजधानी। तो हुण वधांगे आप करनाटक वाल नूं, हो सकता अज आप करनाटका एंटर हो जाइए, एडमिशन मिल जाए आप। तो रास्ते दे विच पूरी मस्ती करते जावे तो वीडियो जरिए तुहानूं भी करवाते जावे। तो मन थोड़ा जिहा उदास सीगा तां करके जो रूम चो निकल लगे दिमाग च नहीं रहा वी सत श्री अकाल भी बुलाउणी आ। अपना घोड़ा खड़ा मगर इत्थे गा के पता नहीं की चक्कर होया, समझ नहीं हैगी अपने आप नूं नहीं आ रही हैगी, थोड़े जिहा दिल जिहा छड्ड गए सीगे आपां। पर फिर फ्रैसकी बाई नाल गलबात होई ते बाई ने हौसला दित्ता। बाई कहिंदा खिच देख मैनूं, मैं कहा बाई खिचना तो हैगा आ, मुड़ना तो है रही आपां जो मर्जी हो जाए, वे नहीं तो अपना किता किराया सारा खूह च पै जाना। गोवा गैंती च नहीं आता जी साइकिल ते आउंदे आ, गैंती च उही आउणा जी कन्याकुमारी पहुँचदे आ। ते नज़ारिआं वाला गोवा आ, बाकी रात तो हम साउथ वच एंटर हो गया, साउथ वच नज़ारे वधदे ही जाने आ। ते मैं कहा आनंद माणदे ही जावांगे बाई, मैं कहा टेंशन ना लै, हुण तां घोड़ा कन्याकुमारी ला के ही मुड़ांगे, सदा ही निशान रहन झूलदे पंथ खालसा महाराज दे, जिथे सड़क मुकदी आ उत्थे पहुँचांगे, सड़क मकौड़ी आ। आप चलो हम माड़े चाह की दुकान हैगी पिछे दी आते चाह पी लीए, तो चाह पी के फिर छड़ दें लगाव घोड़े दियाँ। किलोमीटर सत्त आए हैं, हाल से लो की हो गया, बहुत गर्मी है इधर, घोड़े दियाँ लगाव आप छड़िया आया, मैं दस दे इधर अपने वास्को का गामा 24 किलोमीटर, कारवार 92, मंगलौर 360। वास्को दी गामा दे नाँ ते इत्थे बहुत चीज़ां आ, बोर्ड वगैरह एयरपोर्ट, यानी कि थां थां बोर्डां ते तुहानूं लिखिआ मिल जांदा आ। ते इक किस्म दी पुर्तगालियां ने अपनी मोहर छड्डी होआ वास्को दी गामा, बई साडा ही आ हाले वी इह गोआ, बेशक आजाद हो गया आ। रोड बड़ा शकीन आ, इन्ना क तां मैं एक बार तुहानू उच्ची थां तो भी गोवा का रंग मन जिहा दिखा दईए। ओए होए होए, क्या लगता कि नहीं तक फिल्म च सीन हुंदा, इन्ना सोहणे ला दे घर उच्ची थां तो। पुल ते खड़े हां आपां, पुल बड़ा लंबा आया है, घट्टो घट 10 किलोमीटर होगा चलदिआं नूं पुल ते आ जांदा हाईवे, हाईवे नैशनल हाईवे 66। दुकान दिसी दी इक, मैं कहा चल खाने आ कुछ है ना, ते केले पुछे, केले कहदे आ केलियां आ, ते 100 रुपये दर्जन, ते अपने सेब 200 रुपये किलो। मैं कहा तुसीं नारियल पानी दे दो, इन्ना सार दे आ नारियल पानी पी लिया आपां, ते हुण मैं खाने आ मलाई, मलाई मलाई 50 रुपये का नारियल आ, अमरूद 100 रुपये का आ, जिहड़े झग्गे च पाए हुआ जिन्हां नूं। हाँ जी, पहलियां जिहड़ियां तुसीं वीडियो देखियां उह सीगियां नॉर्थ गोवा दियां, जिहड़े बीच वगैरह देखे सी। हुण आपां साउथ गोवा दे विच एंटर हो गए हाँ, इत्थों स्टार्ट हो जांदा साउथ गोवा, यानी कि साउथ स्टार्ट आ जी। आया जी साउथ गोवा डिस्ट्रिक्ट हैडक्वार्टर गवर्नमेंट ऑफ इंडिया, मातान्या सलाधना एडमिनिस्ट्रेटिव कॉम्पलैक्स, आ रोड से आप घोड़ा भजा रहे हैं, नैशनल हाईवे 66। फ्रूटा दुकान फिर दिल फेक कर, पर फ्रूट इधर महंगा बहुत है यार,
ਜਾਣੀ ਕਿ 100 ਥੱਲੇ ਕੋਈ ਚੀਜ਼ ਹੈ ਨਹੀਂ ਸੀ, 200 ਨੂੰ ਕੇਲੇ, 100 ਨੂੰ ਬਾਕੀ ਹੋਰ ਵੀ ਚੀਜ਼ਾਂ ਪੁੱਛੀਆਂ ਹੁਣ ਆਪਾਂ ਤੁਹਾਨੂੰ ਇਕੱਲੀ ਇਕੱਲੀ ਕੀ ਦੱਸਣੀ, ਜਾਣੀ ਕਿ ਮਹਿੰਗਾ ਬਹੁਤ ਆ, ਹਾਰ ਕੇ ਫੇਰ ਸੀਨ ਲੈਣੇ ਹੀ ਪਏ, ਖਾਣਾ ਤਾਂ ਪੈਣਾ ਹੀ ਆ ਕਹੋ ਨਾ ਕਹੋ ਨਾ, ਮੈਂ ਕਿਹਾ ਸੀਨ ਲੈ ਲੈਂਦੇ ਹਾਂ। ਇੱਥੇ ਬੀਚ ਪੈਂਦੇ ਆ ਆਪਣੇ ਸਾਊਥ ਗੋਆ, ਕਲਾਵਾ ਬੀਚ ਬਹੁਤ ਸੋਹਣਾ ਹੈ, ਪਰ ਬੀਚ ਆਪਾਂ ਦੇ ਉਹ ਬਹੁਤ ਲਏ ਆ, ਮਨ ਜਿਹਾ ਭਰ ਗਿਆ, ਇਹ ਬੁੱਲੇ ਲੁੱਟਣੇ ਲੁੱਟ ਲਿਆ। ਹਾਂ ਆਪਾਂ ਵੱਧਦੇ ਹਾਂ ਕਨਿਆਰ ਕਾਰਡ ਨੂੰ, ਪਿਆਉਂਦੇ ਹਾਂ ਘੋੜਾ ਸਿੰਘ ਖਾ ਕੇ। ਕੱਲ੍ਹ ਜਦੋਂ ਆਪਾਂ ਥੋੜ੍ਹਾ ਜਿਹਾ ਉਦਾਸ ਜਿਹਾ ਹੋ ਗਏ ਸੀਗੇ ਨਾ, ਅਤੇ ਫਰੈਸਕੀ ਬਾਈ ਨੇ ਆਪਣੀ ਐਨਰਜੀ ਸੈੱਟ ਕੀਤੀ ਐਂ ਡਾਊਨਲੋਡ ਕਰਤੀ, ਗੱਲਾਂ ਬਾਤਾਂ ਸਮਝਾ ਕੇ ਕਰਕੇ। ਬਾਈ ਦੀ ਗੱਲ ਸੱਚੀ ਹੋਈ, ਬਾਈ ਕਹਿੰਦਾ ਜੀ ਸਵੇਰ ਨੂੰ ਮਾਇੰਡ ਚੇਂਜ ਹੋ ਜਾਣਾ ਆ, ਇੱਥੇ ਉੱਦਾਂ ਅਥੂ ਰਹਿ ਰਿਹਾ ਅੱਕ ਗਿਆ, ਜਦੋਂ ਕਹਿੰਦਾ ਘੋੜਾ ਭਜਾਉਣਾ ਰੋਡ 'ਤੇ ਹੈ ਨਾ, ਘੋੜਾ ਭਜਾਏ ਦਾ ਆਪੇ ਮਾਇੰਡ ਚੇਂਜ ਹੋ ਜਾਣਾ ਕਹਿੰਦਾ। ਗੱਲ ਬਾਈ ਦੀ ਸੱਚੀ ਨਿਕਲੀ, ਵੀ ਅੱਜ ਘੋੜਾ ਭਜਾਉਂਦੇ ਆ ਸਵਾਦ ਆ ਗਿਆ ਪੂਰਾ, ਕਿਉਂਕਿ ਇਹ ਵੀ ਇੱਕ ਨਸ਼ਾ ਹੀ ਆ, ਨਸ਼ੇ ਦੇ ਆਦੀ ਆਪਾਂ ਸ਼ੁਰੂ ਤੋਂ ਹੀ ਆ, ਹੁਣ ਇਹਦਾ ਲੱਗ ਗਿਆ ਆ, ਜੇ ਇਹਨੂੰ ਨਹੀਂ ਭਜਾਉਂਦੇ ਤਾਂ ਦਿਲ ਉਦਾਸ ਹੋ ਜਾਂਦਾ, ਜਿੱਦਾਂ ਉਂਗਲੀਆਂ ਦਾ ਹੋ ਜਾਂਦਾ ਹੁੰਦਾ ਉਹ ਹਾਲ ਹੋ ਜਾਂਦਾ ਆ, ਨਸ਼ਾ ਆ ਬਹੁਤ ਵੱਡਾ, ਇਹ ਵੀ ਇਹ ਲੱਗ ਗਿਆ ਆ, ਹੁਣ ਜਿੰਨਾ ਚਿਰ ਇਹਨੂੰ ਭਜਾਉਂਦੇ ਨਹੀਂ ਉਨਾ ਚਿਰ ਆਪਣੀ ਪੂਰਤੀ ਨਹੀਂ ਹੁੰਦੀ ਨਸ਼ੇ ਦੀ। ਬਾਈ ਧੰਨਵਾਦ ਹੌਂਸਲਾ ਦੇਣ ਲਈ, ਅਤੇ ਪੰਪ ਦਿੱਤਾ ਜਾਏ ਹੌਂਸਲਾ ਦਿੱਤਾ, ਜਾਣੀ ਕਿ ਆਪਾਂ ਝੰਡਾ ਗੱਡ ਦੇਣਾ ਆ ਹੁਣ ਕੰਨਿਆ ਕੁਮਾਰੀ। ਨੈਸ਼ਨਲ ਹਾਈਵੇ 66, ਇਹ ਹਾਈਵੇ ਪਨਵੇਲ ਕੋਚੀ ਕੰਨਿਆ ਕੁਮਾਰੀ, ਪਨਵੇਲ ਕੋਚੀ ਕੰਨਿਆ ਕੁਮਾਰੀ ਹਾਈਵੇ ਆ ਜੀ, ਇਹ ਹੀ ਹਾਈਵੇ ਤੁਹਾਨੂੰ ਕੰਨਿਆ ਕੁਮਾਰੀ ਤੱਕ ਲੈ ਜਾਂਦਾ ਆ, ਜਿੱਥੇ ਜਾ ਕੇ ਸੜਕ ਦਾ ਐਂਡ ਹੁੰਦਾ ਆ, ਅਤੇ ਸੁਪਨਾ ਹੁੰਦਾ ਸਾਰਿਆਂ ਰਾਈਡਰਾਂ ਦਾ ਕੇ, ਜਾਣੀ ਕਿ ਕਸ਼ਮੀਰ ਟੂ ਕੰਨਿਆ ਕੁਮਾਰੀ। ਆਪਾਂ ਆਪਣੇ ਸੁਪਨੇ ਬਾਰੇ ਅੱਗੇ ਜਾ ਕੇ ਦੱਸਦੇ ਹਾਂ, ਸੁਪਨਾ ਕਿ ਕੀੜਾ ਇੱਕ ਰੋਡ ਸਿੰਗਲ ਆ ਜੀ ਇੱਥੋਂ। ਇਸ ਟਾਈਮ ਆਪਾਂ ਖੜ੍ਹੇ ਹਾਂ ਜੀ ਪਾਦੀ, ਪਾਂਡੀ ਵੀ ਕਹਿੰਦੇ ਆ, ਅਤੇ PADI ਆਪਾਂ ਪਾਦੀ ਪੜ੍ਹਦੇ ਹਾਂ, ਉਦਾਂ ਹਿੰਦੀ 'ਚ ਪਾਂਡੀ, ਅਤੇ ਜ਼ਿਲ੍ਹਾ ਇਹਦਾ ਕਿਊ ਪੰਮ ਆ ਵੈਸੇ, ਕਿਊ ਪੰਮ ਜ਼ਿਲ੍ਹਾ, ਅਤੇ ਸੂਬਾ ਗੋਆ। ਭਾਰਤ ਦਾ ਸਭ ਤੋਂ ਛੋਟਾ ਸੂਬਾ ਆ ਜੀ ਇਹ ਗੋਆ, ਅਤੇ ਕਰਨਾਟਕਾ ਨੂੰ ਆਪਾਂ ਜਾ ਰਹੇ ਹਾਂ, ਕਰਨਾਟਕਾ 'ਚ ਐਂਟਰ ਹੋ ਜਾਣਾ ਅੱਜ ਆਪਾਂ, ਅਤੇ ਗੋਆ ਦਾ ਲਾਸਟ ਸ਼ਹਿਰ ਹੋਊਗਾ ਕੌਨ ਕੁਛ ਇੱਦਾਂ, ਕਿਊ ਕੌਨ ਇੱਦਾਂ ਕੁਛ ਸ਼ਹਿਰ ਦਾ ਨਾਂ ਹੈ, ਬਾਕੀ ਪੜ੍ਹ ਕੇ ਦੱਸਾਂਗੇ, ਆਪਾਂ ਬਾਹਲੇ ਇੰਟੈਲੀਜੈਂਟ ਤਾਂ ਹੈ ਨਹੀਂ ਗੇ। ਅਤੇ ਜਿਹੜੀ ਆਪਾਂ ਗੱਲ ਕਰਦੇ ਸੀ ਕੇ ਕਸ਼ਮੀਰ ਟੂ ਕੰਨਿਆ ਕੁਮਾਰੀ ਕਰਦੇ ਆ, ਵੀ ਸੁਪਨਾ ਹੁੰਦਾ ਰਾਈਡਰਾਂ ਦਾ, ਆਪਣਾ ਸੁਪਨਾ ਨਹੀਂ ਆਪਣੇ ਕੀੜਾ ਸੀਗਾ, ਵੀ ਇਹ ਕਰਨਾ ਆ, ਕਰਨਾ ਪੰਜਾਬ ਤੋਂ ਆ, ਕਿਉਂਕਿ ਆਪਾਂ ਜਿੰਨੀਆਂ ਵੀ ਰਾਈਡਾਂ ਕਰਾਂਗੇ ਨਾ, ਜਿੰਨੇ ਵੀ ਸਫ਼ਰ ਕਰਾਂਗੇ ਪੰਜਾਬ ਤੋਂ ਸ਼ੁਰੂ ਕਰਨੇ ਆ, ਕਈ ਹੋਰ ਸਟੇਟ ਤੋਂ ਨਹੀਂ ਕਰਨੇ ਹੈਗੇ, ਪੰਜਾਬ ਤੋਂ ਸ਼ੁਰੂ ਕਰਕੇ ਸਟੇਟ ਹੈ ਉਹ 'ਤੇ ਜਾਣਾ ਅਤੇ ਐਂਡ ਕਰਨਾ, ਨਜ਼ਾਰੇ ਲੈਣੇ ਆਪਾਂ ਫੁੱਲ। ਅੱਜ ਬਣੀ ਗੱਲ ਥੋੜ੍ਹੀ ਜਿਹੀ ਘੋੜਾ ਭਜਾਉਣ ਨਾਲ, ਨਹੀਂ ਤਾਂ ਮਨ ਉਦਾਸ ਸੀ ਕੱਲ੍ਹ, ਇੱਕ ਗਰਮੀ ਮੱਤ ਮਾਰ ਦਿੰਦੀ ਬੰਦੇ ਦੀ, ਅਤੇ ਉੱਧਰ ਆਪਣਾ ਘੋੜਾ ਖੜ੍ਹਾ, ਹੁਣ ਥੋੜ੍ਹੀ ਘਾਟ ਪਿਆ ਹੋਇਆ, ਘਾਟ ਚੜ੍ਹ ਕੇ ਅੜੇ ਹਾਂ, ਅਤੇ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਰੋਡ ਬਹੁਤ ਸੋਹਣਾ ਆ, ਜਦ ਆਪਾਂ ਪਣਜੀ ਤੋਂ ਚੱਲੇ ਹਾਂ, ਹੈਗਾ ਸਿੰਗਲ ਆ ਪਰ ਸੋਹਣਾ ਬਹੁਤ ਆ, ਸਾਫ਼ ਸੁਥਰਾ, ਨਾ ਮਿੱਟੀ ਘੱਟਾ। ਬਾਕੀ ਗੋਆ ਦੀ ਦੇਖਿਆ ਹੀ ਆ, ਤੁਹਾਨੂੰ ਇੱਧਰ ਵੀ ਦਿਖਾ ਲੈਂਦੇ ਹਾਂ, ਆਹ ਵੀ ਦੇਖੋ ਜ਼ਰਾ, ਇਹ ਵੀ ਇੱਕ ਗੋਆ ਦਾ ਹਿੱਸਾ ਆ, ਇਹ ਵੀ ਤਾਂ ਪਿੰਡ ਗੋਆ ਦਾ ਹੀ ਆ ਸ਼ਹਿਰ, ਇਹ ਪਣਜੀ ਤੋਂ ਪਿੱਛੇ ਪਿੱਛੇ ਜਿਹੜਾ ਗੋਆ ਆ ਜਾਂ ਪਣਜੀ ਦੇ ਆਲੇ ਦੁਆਲੇ ਜਿਹੜਾ ਗੋਆ ਉਹ ਹੀ ਸੋਹਣਾ ਆ, ਬਾਕੀ ਆਲੇ ਦੁਆਲੇ ਪਿੰਡਾਂ ਵਿੱਚ ਤਾਂ ਮਾਹੌਲ ਦੇਖ ਲਓ ਤੁਸੀਂ ਆਪ ਹੀ ਇੱਦਾਂ ਦਾ ਆ।
ਆਲਾ ਦੁਆਲਾ ਮੈਂ ਕਿਹਾ ਤੁਹਾਨੂੰ ਦਿਖਾ ਦਿੰਦੇ ਹਾਂ, ਘੜੀ ਸਾਹ ਲੈਣ ਨੂੰ ਰੋਕੇ ਸੀਗੇ ਕਰਕੇ ਘਾਟ ਚੜ੍ਹੇ ਸੀਗੇ ਅਤੇ ਕੁਛ ਥਾਂ ਕਲਿੱਪ ਤੁਹਾਨੂੰ ਇੱਦਾਂ ਹੀ ਦਿਖਾ ਲਾਂਗੇ ਇਸ ਦੀ, ਕਹਿਣਾ ਪਤਾ ਨਹੀਂ ਯਾਰ ਗੋਆ ਲੱਗਦਾ ਹੀ ਨਗਾ ਇੱਦਾਂ ਵੇ ਦੁਕਾਨਾਂ ਆ ਰੋਡ ਦੇ ਉੱਤੇ ਉਹ ਤੁਹਾਨੂੰ ਦਿਖਾਲਦੇ ਆ ਥੋੜ੍ਹੇ ਅੱਗੇ ਜਾ ਕੇ ਜੇ ਆਈਆਂ ਤਾਂ ਕੈਮਰੇ ਤਾਂ ਦੀ ਦੀਆਂ ਪਰ ਤੁਹਾਨੂੰ ਕੈਮਰੇ ਨਹੀਂ ਦੀ ਦੀਆਂ ਹੋਣੀਆਂ ਸਾਈਡ ਜਿਹਾ ਤੇ ਆ ਲਾਗਿਓ ਜਾ ਕੇ ਵੀਡੀਓ ਬਣਾਵਾਂਗੇ ਇੱਕ ਵਾਰੀ। ਉਹ ਜਿਹੜਾ ਤੁਹਾਨੂੰ ਹਰਾ ਜਿਹਾ ਬੋਰਡ ਦੀਦਾ ਹੈ ਨਾ ਉਹ ਤੋਂ ਪਿੱਛੇ ਆ ਉਹ ਨੀਲਾ ਜਿਹਾ ਬੋਰਡ ਜਿਹ 'ਤੇ ਲਿਖਿਆ ਪਾਦੀ ਰੈਸਟੋਰੈਂਟ, ਉੱਥੋਂ ਰਾਹ ਜਾਂਦਾ ਆ ਜੀ, ਉੱਥੋਂ 10 ਕਿਲੋਮੀਟਰ ਆ, 3 ਬੀਚ ਪੈਂਦੇ ਇੱਧਰ, ਅਗੌਂਡਾ ਬੀਚ, ਕੋਲਾ ਬੀਚ, ਪਰੀਆ ਪਰੀਏ ਮੋਲ ਬੀਚ, 3 ਬੀਚ ਪੈਂਦੇ ਆ ਇੱਧਰ ਜਿਹੜੇ ਯਾਨੀ ਕਿ ਸਾਊਥ 'ਚ ਐਂਟਰ ਹੋਣ ਤੋਂ ਪਹਿਲਾਂ ਗੋਆ ਦੇ ਬੀਚ ਆ। ਜੇ ਕਿਤੇ ਆਨੰਦ ਮਾਨਣਾ ਹੋਵੇ ਕਰਨਾਟਕਾ ਨੂੰ ਜਾਂਦੇ ਹਨ ਤਾਂ ਇੱਥੋਂ ਬੀਚਾਂ 'ਤੇ ਜਾ ਸਕਦੇ ਤੁਸੀਂ, ਬੀਚ ਆ ਇੱਥੋਂ ਰੋਡ ਤੋਂ 10 ਕਿਲੋਮੀਟਰ ਦੀ ਦੂਰੀ 'ਤੇ, ਕਿਉਂਕਿ ਆਪਾਂ ਸਮੁੰਦਰ ਦੇ ਨਾਲ ਨਾਲ ਚੱਲ ਰਹੇ ਹਾਂ, ਸਮੁੰਦਰ ਆਪਣੇ ਤੋਂ 8-10 ਕਿਲੋਮੀਟਰ ਸਾਈਡ 'ਤੇ ਰਹਿ ਜਾਂਦਾ ਜਾਣੀ, ਅਤੇ ਇੱਕ ਪਾਸੇ ਆਪਣੇ ਪਹਾੜ ਪੈ ਜਾਂਦੇ ਆ। ਅੱਜ ਇੱਧਰੋਂ ਬੱਸ ਆਉਂਦੀ ਆ, ਉੱਧਰੋਂ ਰਾਹ ਜਾਂਦਾ ਆ, 10 ਕਿਲੋਮੀਟਰ ਆ ਇੱਥੋਂ, ਅਗੌਂਡਾ ਬੀਚ, ਕੋਲਾ ਬੀਚ, ਪਰੀਆ ਮੋਲ ਬੀਚ, 10 ਕਿਲੋਮੀਟਰ ਦੀ ਦੂਰੀ ਆ ਇੱਥੋਂ। ਜੇ ਕਿਸੇ ਨੇ ਦੇਖਣੀ ਹੋਣੀ ਜਦੋਂ ਆਪਾਂ ਪਾਂਡੀ ਕਸਬਾ ਜਿਹਾ ਲੰਘਦੇ ਹਾਂ, ਪਾਂਡੀ ਤੋਂ 2-3 ਕਿਲੋਮੀਟਰ ਅੱਗੇ ਆ ਕੇ ਕਾਨਕੌਰ ਨਾਲ ਨੂੰ ਜਦੋਂ ਜਾਂਦੇ ਹਾਂ ਰਸਤਾ ਮੁੜਦਾ ਆਪਣੇ ਸੱਜੇ ਹੱਥ। ਆਹ ਵੀ ਇੱਕ ਹਿੱਸਾ ਜਿਹੜਾ ਆਪਾਂ ਕਹਿੰਦੇ ਤੁਹਾਨੂੰ ਦੁਕਾਨਾਂ ਦਿਖਾਲਾਂਗੇ, ਇਹ ਵੀ ਗੋਆ ਦੀਆਂ ਹੀ ਆ, ਅਤੇ ਇਹ ਆਪਣੇ ਘਰਾਂ 'ਚ ਯਾਨੀ ਕਿ ਥੋੜ੍ਹੀ ਬਹੁਤੀ ਜਿਹੜੀ ਸਬਜ਼ੀ ਬੀਜਦੇ ਆ ਅਤੇ ਬਾਅਦ 'ਚ ਉਹਨੂੰ ਤੋੜ ਕੇ ਵੇਚਣ ਲਈ ਇੱਥੇ ਲਿਆਉਂਦੇ ਆ। ਇਹਨੂੰ ਕਹਿੰਦੇ ਆ ਸਾਂਗੋ, ਅਤੇ ਇਹਦੀ ਸਬਜ਼ੀ ਬਣਦੀ ਆ। ਅਤੇ ਤੁਹਾਨੂੰ ਆਲੂ ਦਿਖਾਲ ਰਹੇ ਹਾਂ, ਆਲੂ ਇੱਧਰ ਇੱਦਾਂ ਦੇ ਆ, ਆਹ ਦੇਖੋ ਆਲੂ ਆਹ ਵੀ ਹਾਂ ਅਤੇ ਆਹ ਵੀ ਆਲੂ ਦੀ ਨਸਲ ਹੀ ਆ, ਆਪਾਂ ਤਾਂ ਪਹਿਲੀ ਵਾਰੀ ਦੇਖੀਏ, ਆਪਾਂ ਪੁੱਛਿਆ ਇਹਨਾਂ ਤੋਂ ਪਹਿਲਾਂ ਪਰ ਇੰਗਲਿਸ਼ ਵਿੱਚ ਦੱਸਦੇ ਆ ਇਹ, ਇੰਨੀ ਕੁ ਆਪਾਂ ਸਮਝ ਲੈਂਦੇ ਹਾਂ ਹੁਣ। ਅਤੇ ਮਿਰਚਾਂ ਇਸਮੇ ਕਿਆ ਹੈ, ਕੋਕਮ ਕੋਕਮ, ਓਕੇ ਓਕੇ, ਇਹ ਆ ਜੀ ਇੱਧਰ ਲਾ ਤਾਂ ਜਾਂ ਦੇਖ ਲਾ ਗੋਆ, ਤੁਹਾਨੂੰ ਦੱਸਿਆ ਉਹ ਪਣਜੀ ਦੇ ਲਾਗੇ ਛਾਗੇ ਜਿਹੜਾ ਆ ਉਹ ਹੀ ਸੋਹਣਾ ਲੱਗਦਾ ਆ, ਬਾਕੀ ਤਾਂ ਆ ਤੁਹਾਡੇ ਸਾਹਮਣੇ ਹੀ ਆ, ਗਰੀਬੀ ਵੀ ਹੈਗੀ ਆ ਪੂਰੀ। ਇੱਧਰ ਆਪਣਾ ਘੋੜਾ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਇੱਕ ਮਿੰਟ ਸਰ, ਆਪਾਂ ਇੱਥੇ ਜਦੋਂ ਦੁਕਾਨਾਂ ਦੀ ਸ਼ੋਪ 'ਤੇ ਵੀਡੀਓ ਬਣਾਉਂਦੇ ਸੀਗੇ ਅਤੇ ਬਾਈ ਹੁਣਾਂ ਦਾ ਵੀ ਯੂਟਿਊਬ ਚੈਨਲ ਆ ਅਤੇ ਬਾਈਆਂ ਨੇ ਆਪਣੇ ਨਾਲ ਗੱਲ ਕੀਤੀ ਅਤੇ ਬਾਈਆਂ ਨੂੰ ਫਿਰ ਆਪਾਂ ਪੁੱਛਿਆ ਥੋੜ੍ਹੀ ਬਹੁਤ ਮੱਥਾ ਮਾਰਿਆ ਆਪਾਂ ਵੀ, ਅਤੇ ਆ ਜਾਓ ਕਰਦੇ ਹਾਂ ਗੱਲ। ਹੈਲੋ ਸਰ, ਵੇਅਰ ਆਰ ਯੂ ਫਰੋਮ? ਰਸ਼ਾ, ਓਕੇ ਓਕੇ ਓਕੇ, ਵਿਚ ਯੂਅਰ ਸਟੇਟ ਐਂਡ ਯੂਅਰ ਸਿਟੀ ਨੇਮ? ਰਸ਼ਾ ਕੰਟਰੀ ਹੋ ਗਏ ਨਾ, ਕੈਜ਼ਨ ਕੈਜ਼ਨ ਹੈ ਨਾ, ਓਕੇ ਓਕੇ ਓਕੇ, ਮੈਮ ਵੀ ਉਧਰ ਸੇ? Ma'am, where are you from? Where are you from? From Russia. Russia? Yes. Yeah. Okay. Your city and your state? Russia country? Country, Moscow. Moscow, na? Theek hai. Thank you, ma'am. Enjoy nature. Appa Tata Bhaji di rada lai di aa. English, Hindi, Punjabi sara ko ikattha karke na appa yani ke kond hi kar lai di aa. Kond hi karke ਮੱਥਾ ਮੁੱਥਾ ਮਾਰ ਕੇ ਹਿਸਾਬ ਕਿਤਾਬ ਜਿਹਾ ਲਾ ਲਈਦਾ ਆ। ਮੈਂ ਕਿਹਾ 1 ਵੱਜ ਗਿਆ, ਰੋਟੀ ਪਾਣੀ ਖਾਂਦੇ ਹਾਂ, ਰੈਸਟੋਰੈਂਟ ਜਿਹਾ ਦਿਖਿਆ ਤਾਂ ਰੁਕੇ ਹਾਂ, ਉਹਨਾਂ ਨੂੰ ਪੁੱਛਿਆ ਤਾਂ ਉਹ ਤਾਂ ਭਾਂਡਾ ਟੀਂਡਾ ਸਾਂਭਣ ਡਏ ਆ, ਅਤੇ ਅੰਦਰ ਗਾਣਾ ਵੀ ਉੱਦਾਂ ਦੇ ਲਾਇਆ, ਬਾਹਲੇ ਵਿਚਾਰੇ ਦੁਖੀ ਲਾਦੇ ਆ, ਜੇ ਦੁਨੀਆ ਮੇਰੇ ਕਾਮ ਕੀ ਨਹੀਂ, ਇਹ ਗਾਣਾ ਚੱਲਦਾ ਅੰਦਰ। ਚਲੋ ਅੱਗੇ ਜਾ ਕੇ ਦੇਖਦੇ ਹਾਂ ਕਿਤੇ, ਇਹ ਤਾਂ ਵਿਚਾਰੇ ਮੇਰੇ ਵਾਂਗੂ ਦੁਖੀ ਲੱਗਦੇ ਆ। ਪੱਕਾ ਹੁਣ ਹਲਕਾ ਜਿਹਾ ਸਾ ਢਾਬਾ ਦੇਖਿਆ ਜਿਹੜਾ ਤੁਹਾਨੂੰ ਮਗਰ ਦੀਦਾ ਆ, ਇੱਥੇ ਖਾਂਦੇ ਰੋਟੀ ਪਾਣੀ। ਮੈਨੂੰ ਹੈ ਮੱਛੀ ਥਾਲੀ, ਬਿਰਿਆਨੀ, ਚਿਕਨ ਥਾਲੀ ਹੈ, ਕਿਤਨੇ ਕੀ ਆ? ਦੇ ਦਿਓ ਚਿਕਨ ਥਾਲੀ ਦੇ ਦਿਓ ਵੀਰ ਯਾਰ, ਇੱਥੇ ਖਾਣਾ ਪੈਂਦਾ ਇੱਧਰ, ਐਵੇਂ ਆ ਵੀਡੀਓ ਦੇਖ ਕੇ ਕਹਿ ਦਿਓ ਚਿਕਨ ਖਾਈ ਜਾਂਦਾ ਆ, ਇੱਥੇ ਖਾਣਾ ਹੀ ਪੈਣਾ ਆ, ਨਹੀਂ ਤਾਂ ਭੁੱਖ ਨਾ ਮਰ ਜਾਣਾ।
ਦੇਖ ਲਾ ਤੁਹਾਡੇ ਸਾਹਮਣੇ ਬੋਲਦਾ ਦਿਸੇ ਪਿਆ ਇੱਧਰ ਪਹਿਲ ਦੇ ਆਧਾਰ ਤੇ ਮੱਛੀ ਤੇ ਮਾਸ ਪਹਿਲਾਂ ਮੱਛੀ ਕਹਿਣਗੇ ਤੁਹਾਨੂੰ ਤੇ ਨਾਲੇ ਤੁਹਾਨੂੰ ਦਿਖਾਲਦੇ ਹਾਂ ਇਹਦੇ ਆਹ ਜਿੱਥੇ ਆਪਾਂ ਬੈਠੇ ਹਾਂ ਔਰ ਨਾਲੇ ਉੱਧਰ ਆਮ ਦੁਕਾਨਾਂ ਦੇ ਇੱਧਰ ਬੀਅਰ ਸ਼ਰਾਬ ਜੋ ਮਰਜ਼ੀ ਲੈ ਲਓ ਕਰਿਆਨੇ ਦੀਆਂ ਦੁਕਾਨਾਂ 'ਤੇ ਪਿਆ ਸਾਰਾ ਕੁਛ ਲਓ ਜੀ ਬਹੁਤ ਚਿਰ ਹੋ ਗਈ ਰੈਸਟ ਹੁਣ ਘੰਟਾ ਡੇਢ ਘੰਟਾ ਰੈਸਟ ਕਰ ਲਈ ਆਪਾਂ ਹੁਣ ਛੱਡੀਏ ਲਗਾਮਾਂ ਘੋੜੇ ਦੀਆਂ ਹਾਂ ਵਧੀਆ ਕਾਰਵਾਰ ਵੱਲ ਨੂੰ ਕਾਰਵਾਰ ਪਹੁੰਚਣਾ ਅੱਜ ਆਪਾਂ ਕਰਨਾਟਕਾ ਦਾ ਸ਼ਹਿਰ ਆ ਯਾਨੀ ਕਿ ਕਰਨਾਟਕਾ ਦਾ ਅੱਜ ਆਪਾਂ ਐਡਮਿਸ਼ਨ ਦੇ ਦੇਣੀ ਆ ਬਸ ਕਰਾ ਦੇਣੀ ਆ ਅੱਜ ਐਡਮਿਸ਼ਨ ਲਗਾਮਾਂ ਛੱਡੀਏ ਹੁਣ ਘੋੜੇ ਦੀਆਂ ਅਤੇ ਚੜ੍ਹਾਈ ਆ 4-5 ਕਿਲੋਮੀਟਰ ਇੱਥੋਂ ਪਤਾ ਕੀਤਾ ਇਹ ਘਾਟ ਆ ਚੜ੍ਹਨਾ ਪੈਣਾ ਹੁਣ ਖਾਸਾ ਜ਼ੋਰ ਲੱਗੂਗਾ ਘੋੜਿਆ ਹੋਇਆ ਕੈਮ ਮਗਰ ਦੇਖ ਲਓ ਇੱਦਾਂ ਗੱਡੀਆਂ ਜ਼ੋਰ ਲੱਗਦਾ 5 ਮਿੰਟਾਂ 'ਚ ਆਹ ਹਾਲ ਹੋ ਗਿਆ ਦੇਖ ਲਓ ਘਾਟ ਬਹੁਤ ਤਕੜਾ ਆ ਮੈਂ ਕਿਹਾ ਸਾਹ ਲੈਣ ਨੂੰ ਰੁਕੇ ਹਾਂ ਤੁਹਾਨੂੰ ਥੋੜ੍ਹੇ ਜੰਗਲ ਜਿਹਾ ਵੀ ਦਿਖਾ ਦਿੰਦੇ ਆਲੇ ਦੁਆਲਾ ਇੱਧਰ ਨੂੰ ਜਾਣਾ ਆ ਆਪਾਂ ਇੱਧਰ ਆਪਣਾ ਘੋੜਾ ਲਓ ਜੀ ਕਾਰਵਾਰ ਰਹਿ ਗਿਆ 28 ਕਿਲੋਮੀਟਰ ਮੈਂਗਲੌਰ 299 ਇੱਕ ਬੰਗਲੌਰ ਆ ਇੱਕ ਮੈਂਗਲੌਰ ਆ ਆਪਾਂ ਮੈਂਗਲੌਰ ਦੇ ਵਾਇਆ ਮੈਂਗਲੌਰ ਜਾਣਾ ਆ ਅਤੇ ਕੋਚੀ 716 ਵੈਲਕਮ ਟੂ ਕਾਨਾ ਕੋਨਾ ਇਹ ਨਾਂ ਉਰੇ ਤਰ੍ਹਾਂ ਦੇ ਆ ਮਿੱਤਰ ਵੀ ਪੜ ਪੁੜਨ ਦੇ ਦੇਖ ਲਓ ਥੋੜ੍ਹੀ ਆਪ ਨਿਗਾਹ ਮਾਰ ਲਓ ਅਤੇ ਆਪਣਾ ਸਫ਼ਰ ਆ ਜੀ ਕਾਰਵਾਰ ਤੱਕ ਲੋਕੇਸ਼ਨ ਬਾਈ ਨੇ ਜਿਹੜੀ ਭੇਜੀ ਹੈ ਗਗਨਦੀਪ ਵੀਰੇ ਨੇ 28 ਕਿਲੋਮੀਟਰ ਰਹਿ ਗਿਆ ਨੈਸ਼ਨਲ ਹਾਈਵੇ 66 ਹਾਂ ਵੇ ਘੋੜਿਆ ਕਿਵੇਂ ਆ ਨਾ ਹੱਸਾ ਦਾ ਹੀ ਨਿਸ਼ਾਨ ਰਹਿਣ ਚੁਲਦੇ ਇਹ ਪੰਥ ਖਾਲਸਾ ਮਹਾਰਾਜ ਦੇ ਇੱਧਰ ਪਹਾੜਾਂ ਦਾ ਸੀਨਾ ਪਾੜ ਕੇ ਵਿੱਚ ਦੀ ਗੱਡੀ ਸੜਕ ਅਤੇ ਸੜਕ 'ਤੇ ਭੱਜਦਾ ਰੌੜਕੀ ਵਾਲੇ ਦਾ ਘੋੜਾ ਗੋਆ ਦੀ ਮੈਂ ਕਿਹਾ ਆਖਰੀ ਬੀਚ ਦਿਖਾ ਦਈਏ ਤੁਹਾਨੂੰ ਗੋਆ ਦੀ ਆਖਰੀ ਬੀਚ ਆ ਇਹ ਤੋਂ ਬਾਅਦ 5-7 ਕਿਲੋਮੀਟਰ ਤੋਂ ਬਾਅਦ ਕਰਨਾਟਕਾ ਸ਼ੁਰੂ ਹੋ ਜਾਣਾ ਅਤੇ ਇਹ ਸੀਗਾ ਬੀਚ ਸੀਗੀ ਆਪਾਂ ਜਿਹੜੇ ਰੋਡ 'ਤੇ ਜਾਂਦੇ ਸੀ ਉੱਥੋਂ 1.5-2 ਕਿਲੋਮੀਟਰ ਸਾਈਡ 'ਤੇ ਪਹਿਲਾਂ ਤਾਂ ਆਪਾਂ ਚੱਲੇ ਸੀ ਮੈਂ ਕਿਹਾ ਛੱਡ ਪਰੇ ਕਾਰਵਾਰ ਸ਼ਹਿਰੇ ਪਹੁੰਚਦੇ ਕਰਨਾਟਕਾ 'ਚ ਪਰ ਫਿਰ ਮੈਂ ਕਿਹਾ ਨਹੀਂ ਵੀ ਆਖਰੀ ਬੀਚ ਆ ਗੋਆ ਦੀ ਇਹ ਵੀ ਤੁਹਾਨੂੰ ਦਿਖਾ ਦਈਏ ਇਹ ਇੱਧਰ ਨੂੰ ਜਦੋਂ ਆਪਾਂ ਆਪਣੇ ਪੰਜਿਮ ਤੋਂ ਕਰਨਾਟਕਾ ਨੂੰ ਆਉਂਦੇ ਹਾਂ ਤਾਂ ਇਹ ਰੋਡ ਤੋਂ 1.5 ਕਿਲੋਮੀਟਰ ਆ ਆਪਣੇ ਕਰਨਾਟਕਾ ਦੇ ਬਾਰਡਰ ਦੇ ਲਾਗੇ ਆ ਕੇ ਰੌਣਕ ਮੇਲਾ ਹੈ ਨਹੀਂ ਇੱਥੇ ਕੋਈ ਵੀ ਇੱਦਾਂ ਦੀਆਂ ਬੀਚਾਂ ਆਪਾਂ ਨੂੰ ਬਹੁਤ ਪਸੰਦ ਹੈ ਇਕੱਲੇ ਕਹਿ ਰਹੇ ਬਹਿ ਕੇ ਸਮੁੰਦਰ ਦੀਆਂ ਛੱਲਾਂ ਨਾਲ ਗੱਲਾਂ ਕਰਦਾ ਵੱਖਰਾ ਹੀ ਨਜ਼ਾਰਾ ਹੁਣ ਇੱਥੇ 1.5-2 ਘੰਟਾ ਆਪਾਂ ਬਹਿ ਕੇ ਜਾਵਾਂਗੇ ਅਤੇ ਉਹ ਸਾਹਮਣੇ ਬਹਿਣ ਨੂੰ ਪਹਾੜੀਆਂ ਹੀ ਹੈਗੀਆਂ ਕਾਲੀਆਂ ਹੀਆਂ ਵੱਖਰਾ ਹੀ ਸਵਾਦ ਆਉਣਾ ਆ ਕਈਆਂ ਨੂੰ ਕਰਾਊਡ ਪਸੰਦ ਹੁੰਦਾ ਆ ਇੱਦਾਂ ਦੀ ਗੱਲ ਵੀ ਨਹੀਂ ਪਰ ਇੱਥੇ ਉੱਦਾਂ ਸ਼ਾਮ ਨੂੰ ਰੌਣਕ ਹੁੰਦੀ ਬੀਚਾਂ 'ਤੇ ਪਰ ਇੱਥੇ ਜ਼ਿਆਦਾਤਰ ਕਿਸ਼ਤੀਆਂ ਕੁਸ਼ਤੀਆਂ ਮਛੇਰਿਆਂ ਦੀਆਂ ਖੜੀਆਂ ਆ ਇਹ ਮੱਛੀਆਂ ਮੁੱਛੀਆਂ ਹੀ ਫੜਦੇ ਹੋਣੇ ਇੱਥੋਂ ਬਾਕੀ ਜਿਹੜੇ ਇੱਧਰ ਘਰ ਬਾਰ ਵੀ ਆ ਸਾਰੇ ਮਛੇਰਿਆਂ ਦੇ ਹੀ ਆ ਆਪਾਂ ਆਏ ਹਾਂ ਰੋਡ ਵੀ ਆਫ ਰੋਡਿੰਗ ਹੀ ਆ ਸਾਰੀ ਜਿਹੜੀ ਹੈਗੀ ਆ ਯਾਨੀ ਕਿ ਕੱਚਾ ਜਿਹਾ ਰਾਹ ਜਿੱਦਾਂ ਆਪਾਂ ਕਹਿ ਸਕਦੇ ਹਾਂ ਅਤੇ ਗੋਰੇ ਬੈਲੇ ਜਾਂ ਦੀਵੇ ਆ ਕਿਤੇ ਕਿਤੇ ਬੈਠੇ ਇਹ ਫਨ ਕਰਨ ਆਉਂਦੇ ਹੁੰਦੇ ਆ ਇੱਥੇ ਅਤੇ ਨਜ਼ਾਰਾ ਆ ਯਾਰ ਨਾ ਇੱਦਾਂ ਮੈਂ ਹੋਵਾਂ ਕਿ ਤੂੰ ਹੋਵੇਂ ਆਖਰੀ ਬੀਚ ਦੀ ਗਵਾਹੀ ਭਰਦਾ ਬੋਰਡ ਆ ਕੰਨੜ ਭਾਸ਼ਾ ਵੀ ਲਿਖੀ ਆ ਅਤੇ ਆਪਣੇ ਜਿਹੜੀ ਇੱਧਰ ਬੋਲਦੇ ਆਪਣੇ ਗੋਆ ਦੇ ਵਿੱਚ ਲਓ ਜੀ ਆਹ ਚੈੱਕ ਪੋਸਟ ਆ ਜੀ ਕਰਨਾਟਕਾ ਦੀ ਉਹ ਜਿਹੜਾ ਦੂਰ ਤੁਹਾਨੂੰ ਇੱਕ ਹਰਾ ਜਿਹਾ ਬੋਰਡ ਦੀਦਾ ਆ ਉਹ ਤੋਂ ਪਿੱਛੇ ਆ ਗੋਆ ਦੀ ਚੈੱਕ ਪੋਸਟ 'ਤੇ ਚੈਕਿੰਗ ਬਹੁਤ ਜ਼ਿਆਦਾ ਆ ਬਹੁਤ ਬਰੀਕੀ ਨਾਲ ਕਰਦੇ ਆ ਤੁਹਾਡੇ ਬੈਗ ਤੱਕ ਵੀ ਫੋਲਦੇ ਆ ਗੱਡੀਆਂ ਵਾਲਿਆਂ ਦੇ ਪਰ ਆਪਾਂ ਨੂੰ ਨਹੀਂ ਰੋਕਿਆ ਹੈਗਾ ਅਤੇ ਪੂਰੀ ਬਰੀਕੀ ਨਾਲ ਚੈਕਿੰਗ ਕਰਦੇ ਆ ਅਤੇ ਹੁਣ ਆਪਾਂ ਜਾਣੀ ਖੜ੍ਹੇ ਹਾਂ ਕਰਨਾਟਕਾ ਦੇ ਵਿੱਚ
कर्नाटका दे देखो फल बूटे सोहने ला दे कि नहीं। सामने पहाड़ चढ़ना बना ला दा जा साइड दी होया तो रूट तो सौखे चल जावे। नहीं सा सीधा ही है रूट कारोबार का पुछया सगा पहाड़ नहीं जाना बना उदा जीते आप अंदर आते आ कुड़िया मार हूँ पटा दे हाथ पा दे कबड्डिया हूँ कर्नाटका च कैम हो के अज तेन रेस्ट दे देनी आप 15 किलोमीटर ही आ सवेर न कैम हो गए ना पा दें कबड्डिया हूँ कूड़ा पाऊ कबड्डिया कर्नाटका च। लो जी रूह खुश है पहला बूट आया आ कन्या कुमारी 991 किलोमीटर रह गया ते मंगलौरू 281 आप बाया मंगलौरू ही जाना आ। इतने आगे घाट महसूस होंगी आ जो बंदा नहीं नाल हों हम सारे उन्होंने एक रोकया देखते हैं जो फोटो खिंच देन तो सारे उन्होंने रिक्वेस्ट करते हैं एक इधर सारे होनी आप इन्होंने रिक्वेस्ट करनी है। लो जी रिक्वेस्ट की कम आ गई फोटो खिचा हो गई रूह खुश हो गई कन्याकुमारी का बोर्ड पढ़ के आ जाओ हम छड़ दें लगामा फिर घोड़े दियाँ। लो जी कर्नाटका च एंटर होंगे ही साउथ की स्टेट कर्नाटका ये है जी काली नदी काली रिवर ब्लैक रिवर काली नदी खूबसूरत नज़ारा कारवार शहर है ये कारवार शहर आप आ गए पहुँच गए जानी एंटर हो गए हैं हूँ आप टिकाणा लभना है कोई जा टेंट लाने बन जाए तो जा फिर देखते हैं कितना होंगी है नहाने का जुगाड़ जरूरी है गर्मी पवे इधर स्वाद ले चलो होए होए। नज़ारे है पूरे ना बे रौड़की वाला तो मगर काली नदी। हाँ जी की हाल जी तो टेंट लाने जगह अपन मिल गई सी अपने पेट्रोल पंप ते पंजाबी बंदियां दा पेट्रोल पंप आ कारवार शहर के बच्चे अपने कर्नाटका ये सैट हो गया मिल गया जाने के टिकाणा अपन वधिया ते ठीक है जी थोड़े जा अज माइंड दिमाग थोड़े जा सही नहीं है खिजिया जहा आया किसी गलों इस करके सारियां मेरे भैन भरावान मतावान बजुर्गों सत श्री अकाल रौड़की वाले लंघ रौड़की वाले के घोड़े वालों मिलते हैं जी सवेर नूं फिर सड़कां दे भजाउने आ घोड़ा कर्नाटका दियां ते ठीक है जी सत श्री अकाल सारिआं नूं।